ਪਸੀਨਾ ਬੜਾ ਆਇਆ ਅਕਲ ਬਾਜਵੇ ਨੂੰ, ਮਿਹਰਬਾਨੀ ਚਲੋ ਜੀ ਪੁੱਤਰ ਦੋਤੇ ਪਤਾ ਨੂੰ ਵੇਖ ਕੇ ਕਹਿਣ ਲੱਗਾ, ਮਾਂ ਲੋਕੀ ਮੈਨੂੰ ਭਲਵਾਨ ਕਹਿੰਦੇ ਆ ਪਰ ਪੁੱਤ ਭਲਵਾਨੀ ਦਾ ਪਤਾ ਤੇ ਉਦੋਂ ਲੱਗਦਾ ਜਦੋਂ ਪੰਗੇ ਬਗਾਨਿਆਂ ਨਾਲ ਪੈਂਦੇ ਆ, ਚੀਰ ਦਾ ਹਵਾਵਾਂ ਲੱਗੇ। ਇਹਦੀ ਅੱਜ ਖੇਡ ਜ਼ਰਾ ਗੌਰ ਨਾਲ ਵੇਖਣਾ, ਇਹਦੀ ਅੱਜ ਖੇਡ ਜ਼ਰਾ ਗੌਰ ਨਾਲ ਵੇਖਣਾ, ਪੰਛੀ ਖਲੋਂਦੇ ਐਸੀ ਖੇਡ ਕਰਦਾ, ਅਕਲ ਬਾਜਵਾ ਜਦੋਂ ਵੇਖ ਕਰਦਾ। ਚੱਲ ਬਈ ਅਕਲ ਬਾਜਵਾ ਇੱਜ਼ਤ ਮਾਪ ਚੋ ਦੀ ਅਪਮਾਨਤ, ਇੰਸਪੈਕਟਰ ਸਾਹਿਬ ਉਹਨਾਂ ਦਾ ਪੁੱਤਰ, ਉਹਨਾਂ ਦਾ ਜ਼ਿਕਰ, ਉਹਨਾਂ ਦਾ ਲਖਤੇ ਜ਼ਿਕਰ, ਉਹਨਾਂ ਦਾ ਜਾਨਸ਼ੀਨ, ਮਿਹਰਬਾਨੀ ਸ਼ੁਕਰੀਆ। ਚਲੋ ਜੀ ਯਾਰ ਪਿੱਛੇ ਹੋ ਜਾਓ, ਮਿਹਰਬਾਨੀ ਇਹ ਬਦ ਨਜ਼ਮ ਹੀ ਨਾ ਕਰੋ, ਖੁਦਾ ਵਾਸਤੇ ਪਿੱਛੇ ਹੋ ਜਾਓ। ਆਕਲ ਬਾਜਵੇ ਦੀ ਕੌਡੀ ਵੇਖੋ, ਕੌਡੀ ਵੇਖੋ, ਉੱਧਰ ਵੇਖੋ। ਛੱਡੋ ਜੀ ਸਾਰੀਆਂ ਗੱਲਾਂ, ਛੱਡੋ ਆਕਲ ਬਾਜਵੇ ਦੀ ਕੌਡੀ ਵੇਖੋ ਮਿਹਰਬਾਨੀ। ਜ਼ੋਰਾਂ ਵਾਲਿਆਂ ਨੂੰ ਦੁਨੀਆ ਸਲਾਮ ਕਰਦੀ, ਬਿਨ ਜ਼ੋਰਾਂ ਬੰਦੇ ਕਿਸੇ ਕੰਮ ਦੇ ਹੱਥ ਟੱਚ। ਬੜਾ ਫੁਰਤੀਲਾ ਜਸ਼ੀਲਾ ਇਸ ਵੇਲੇ ਕਾਮਯਾਬੀਆਂ ਦੇ ਝੰਡੇ ਕਰਦਾ ਜੇ ਪਿਆ ਸਿਆਲਕੋਟ ਦੀ ਧਰਤੀ ਦੇ ਵਿੱਚ। ਜੀ ਮਿਹਰਬਾਨੀ ਜੀ, ਸਾਡੇ ਇੰਤਜ਼ਾਮੀਆਂ ਮੁੰਤਜ਼ਮੇ ਆਲਾ ਇੱਜ਼ਤ ਮਾਂ ਮੁਹੰਮਦ ਅਸਗਰ ਮੰਡੀ ਵਾਲੇ, ਮਿਹਰਬਾਨੀ ਸ਼ੁਕਰੀਆ। ਚੱਲ ਮੇਰੇ ਅੱਖ ਤੋਂ ਇੰਜ ਤਫਤੀਸ਼ ਕਰੋ ਜਿਵੇਂ ਝੂਠੇ ਦੀ ਪੰਜਾਬ ਪੁਲਿਸ ਕਰ ਸਕੀ। ਚਲੋ ਇਹ ਉਹਨਾਂ ਦਨਾਨ ਬਿਜਲੀ ਤੂੰ ਤੇ ਨਹੀਂ ਨਾ, ਇਹ ਤੂੰ ਤੇ ਨਹੀਂ ਨਾ, ਚੰਡਾ ਦੀ ਆਵਾਜ਼ ਆਵੇ। ਆਏ ਬਈ ਅਕਲ, ਸ਼ਾਬਾਸ਼ ਬਾਈ, ਚੰਡਾ ਦੀ ਆਵਾਜ਼ ਆਉਣੀ ਚਾਹੀਦੀ ਹੈ। ਮਾਰਸੂ ਮਸੇਰ ਲੱਗਦੇ, ਸ਼ਾਬਾਸ਼ ਕਰ, ਸ਼ਾਬਾਸ਼ ਸ਼ਾਬਾਸ਼ ਬਾਈ। ਆਕਲ ਦੀ ਰਾਹ ਲੱਭਣ ਦੀ ਕੋਸ਼ਿਸ਼ ਤੇ ਕਰਦਾ ਕਿਉਂਕਿ ਜਾਪੀ ਵੀ ਤਰਕੜਾ ਹੈ। ਓਹ ਵਾਹ ਬਈ ਵਾਹ, ਮੈਦਾਨ ਦੇ ਵਿੱਚ ਦੋ ਅੱਜ ਦੀ ਕਿਸਮਤ ਨੇ ਸਾਥ ਦੇਣਾ ਜਿੱਤ ਕੇ ਜਾਂਦੇ ਹੋ। ਚਲ ਵੀ ਰਾਣਾ ਲਿਆ ਕਰ ਬੜਾ ਚੱਪ ਲਿਆ ਸੇ ਤੇਰੀ ਵੀ ਜੀ, ਕਿਵੇਂ ਕੋਈ ਯਾਦ ਭੁਲਾ ਦੇ ਕੌਂਦੀ, ਜਿਹੜੇ ਦੇਸ ਵਿੱਚ ਜਾਵੇ ਕੌਂਦੀ, ਕੱਖੋਂ ਲੱਖੀ ਹੋਣੀਆਂ ਨਸਰ, ਜਗ ਨੂੰ ਰੂਹ ਭੁਲਾਵੇ ਕੌਂਦੀ। ਜੀ ਸਾਹਿਬ ਸਾਹਿਬ ਕੌਂਦੀ ਵੇਖੋ ਜੀ, ਅਸਲਮ ਸ਼ਾਹ ਸਾਹਿਬ ਕੌਂਦੀ ਵੇਖੋ, ਹਾਲਾ ਸਾਹਿਬ ਹੋਏ ਹੋਏ, ਵਾਹ ਬਈ ਵਾਹ। ਚਲੋ ਬਈ ਸਾਡੇ ਮੁੰਤਜ਼ਮੇ ਆਲਾ ਇੱਜ਼ਤ ਮਾਂ ਮੁਹੰਮਦ ਅਸਗਰ ਮੰਡੀ ਵਾਲੇ, ਅਸੀਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰ ਰਹੇ ਹਾਂ ਜਿਹਨਾਂ ਇੰਨਾ ਚੰਗਾ ਪਿੜ ਸਜਾਇਆ, ਸੋਹਣੀ ਤਾਜ ਲਾ ਕੇ ਇਹਨੂੰ ਭੱਜਦਿਆਂ ਘੋੜੀਆਂ ਵੀ ਨਹੀਂ ਲਾਉਂਦੀਆਂ। ਵਾਹ ਬਈ ਵਾਹ, ਆਕਲ ਦਾ ਮੀਆਂ ਵਾਲੀ ਨਿਆਜ਼ੀ ਕਾਮਯਾਬੀਆਂ ਦੇ ਝੰਡੇ ਗੱਡਣ ਵਾਲਾ, ਵਾਹ ਬਈ ਵਾਹ। ਇਹ ਜੇ ਘੋੜਾ ਫਾਲਤੂ ਮਾਸ ਨਹੀਂ ਇਹਦੇ ਵਜੂਦ ਉੱਤੇ, ਅਲੀ ਵੜੈਚ ਦਾ ਪਿੰਡ ਕਠਾਰਾ ਝਲਾਬ ਦੀ ਧਰਤੀ, ਪਿਓ ਜਵਾਨੀਆ ਨਦੀਮ ਪੱਪੂ ਜਿਹੜਾ ਜਾਪੀ ਇਸ ਵੇਲੇ ਮਿੱਟੀ ਪਹਿਲਾਂ ਦਾ ਪਹਿਲੀ ਮੇਰੇ ਨਖਰੇ, ਵਾਹ ਬਈ ਵਾਹ। ਅੱਜ ਤੱਕ ਕਰੀਨਾ ਕੈਫ ਦਾ ਇੰਨਾ ਨਖਰਾ ਨਹੀਂ ਜਿੰਨਾ ਇਹਨਾਂ ਖਿਲਾੜੀਆਂ ਦਾ, ਮਿਹਰਬਾਨੀ ਸ਼ੁਕਰੀਆ ਇਹਨਾਂ ਖਿਲਾੜੀਆਂ ਦਾ। ਸਾਡੇ ਮਹਿਮਾਨੇ ਮੌਸਮ ਸਭ ਸਟੇਜਿਸ ਜੀਵਤ, ਸਾਡੇ ਮੁੱਖ ਮਹਿਮਾਨ ਸਾਡੇ ਪ੍ਰਧਾਨ ਆਲੇ ਨਬੀ ਉਲਾ ਦੇ ਪੀਰ ਸੈਯਦ ਅਸਲਮ ਸ਼ਾਹ ਸਾਹਿਬ, ਉਹਨਾਂ ਦੀਆਂ ਮੁਹੱਬਤਾਂ ਦਾ ਸ਼ੁਕਰੀਆ ਮਿਹਰਬਾਨੀ ਜੀ। ਚਲੋ ਜੀ ਮੋਟੇ ਕਰਦੇ ਕਰ ਬਈ, ਵਾਹ ਬਈ ਵਾਹ। ਚਲੋ ਜੀ ਚਲੋ ਜੀ ਜੀ ਨਦੀਮ ਓਏ ਨਹੀਂ ਮੁੰਦਿਆ, ਨਹੀਂ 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 ਇੰਜ ਨਹੀਂ ਮੁੰਦਿਆ, ਜਿੱਦਾਂ ਵੱਡਾ ਤੂੰ ਸਟਾਰ ਪਲੇਅਰ ਹੈ ਨਾ, ਜਿਵੇਂ ਫਰਮੈਸ਼ਾਂ ਨਾਲ ਤੈਨੂੰ ਬੁਲਾਇਆ ਗਿਆ, ਇਸ ਤਰੀਕੇ ਨਾਲ ਆਪਣੀ ਗੇਮ ਦੀ ਚੰਗੀ ਬਹਾਓ ਜੀ। ਨਦੀਮ ਪੱਪੂ ਚੱਲ ਬਈ, ਅੱਜ ਗੁਜਰਾਤੀਆਂ ਦਾ ਨਾਂ ਇੱਥੇ ਦੱਸਦੇ ਰੋਸ਼ਨ ਕਰਦੇ ਸਿਆਲਕੋਟ ਦੀ ਧਰਤੀ ਦੇ ਵਿੱਚ, ਇੱਥੇ ਪਤਾ ਲੱਗਿਆ ਇਹ ਗੁਜਰਾਤ ਮੈਚ ਨਹੀਂ ਹੋ ਰਿਹਾ। ਚਲੋ ਜੀ ਆਪਣੇ ਕਮਰੇ ਦੀ ਅੱਖ ਵਿੱਚ ਚੀਜ਼ ਮਿਹਰਬਾਨੀ ਸ਼ੁਕਰੀਆ। ਓਏ ਹੋਏ ਵਾਹ ਬਈ ਵਾਹ, ਅਰਸ਼ਦ ਰਸੂਲ ਮੁਰਤਾ ਪਾਕਿਸਤਾਨ ਦਾ ਸੁਪਰਸਟਾਰ ਪਲੇਅਰ ਔਰ ਉਸ ਵਿੱਚ ਕਾਮਯਾਬ ਹੋ ਗਿਆ। ਆ ਜਾਓ ਦੱਸ ਦੇ ਆਪਣੇ ਧਰਤੀ ਦਾ ਸੋਹਣੇ
ਖਿਡਾਰੀ ਦੀ ਹੌਸਲਾ ਅਫਜ਼ਾਈ ਕੀਤੀ ਹੈ ਜੀ। ਇੱਧਰ ਵੇਖੋ ਜੀ, ਕਬੱਡੀ ਵਿੱਚ ਡਾਟਾ ਜੋੜ ਪਾ ਗਿਆ ਜੀ। ਕਬੱਡੀ ਦੀ ਦੁਨੀਆ ਦੇ ਵਿੱਚ ਤਾਜ ਪਾਸ਼ਾ ਇਸ ਵੇਲੇ ਬੜੀ ਚੁੱਤ ਲਏ ਇਸ ਨੌਜਵਾਨ ਦੀ। ਇਹਦਾ ਨਾਂ ਜੇ ਕਿਵੇਂ ਕੋਈ ਯਾਸ ਭੁਲਾਵੇ ਕੌਡੀ, ਜਿਹੜੇ ਦੇਸ਼ ਵੀ ਜਾਵੇ ਕੌਡੀ, ਕੱਖੋਂ ਲੱਖੀ ਹੋ ਗਈਆਂ ਨਜ਼ਰ, ਜਗ ਨੂੰ ਵੀ ਭੁਲਾਵੇ ਕੌਡੀ, ਮੰਜ਼ਲਾਂ ਔਖੀਆਂ ਆਉਂਦੀਆਂ। ਹਾਫਿਜ਼ ਆਸਮ ਸ਼ਰੀਕ ਵੀ ਹੋ ਜਾਂਦੇ ਨੇ ਇਲਾਕੇ ਦੇ ਵਿੱਚ, ਜਦੋਂ ਬੰਦਾ ਚੰਗੀ ਚੱਪਲ ਕਰਦਾ ਹੋਵੇ ਨਾ, ਤੇ ਮੰਜ਼ਲਾਂ ਔਖੀਆਂ ਆਉਂਦੀਆਂ। ਹੌਸਲੇ ਢਹਿਣੇ ਆ, ਲੋਕਾਂ ਨੇ ਮਾਰੇ ਚੰਗੇ ਬੋਲ ਵੀ ਕਹਿਣੇ ਆ, ਪਰ ਹਿੰਮਤ ਕਦੇ ਰੋਕੀ ਨਾ, ਬਹੁਤਾ ਵੀ ਸੋਚੀ ਨਾ, ਚੜ੍ਹਦੇ ਸੂਰਜ ਵੀ ਢਲਦੇ ਨੇ। ਸਜਣੋ ਹਿੰਮਤ ਨਹੀਂ ਹਾਰੀ ਦੀ, ਕੰਮ ਏਦਾਂ ਹੀ ਚੱਲਦੇ ਨੇ। ਸਜਣੋ ਹਿੰਮਤ ਨਹੀਂ ਹਾਰੀ ਦੀ, ਕੰਮ ਏਦਾਂ ਹੀ ਚੱਲਦੇ ਨੇ। ਮਿਹਰਬਾਨੀ ਜੀ, ਅਰਸ਼ਦ ਮਹਿਮੂਦ ਮੋਤਾ, ਪਿੰਡ ਦਾ ਨਾਂ ਰੋਹੇਲਾ, ਨਦੀਮ ਪੱਪੂ ਬੜੀ ਚੜਤਲੇ ਚੀਕਾ ਜਿਹਾ ਇਹ ਸਰੀਰ, ਨੌਜਵਾਨ ਬੜਾ ਪੱਕਾ ਪੀਟਾ ਤੁਹਾਡਾ ਜਾਤੀ ਜੀ, ਇਹਨੂੰ ਐਵੇਂ ਨਾ ਸਮਝਿਓ, ਇਹ ਨਦੀਮ ਪੱਪੂ ਨੂੰ ਐਵੇਂ ਨਾ ਸਮਝਿਓ। ਚੱਲ ਵੇ ਮੋਦੀ, 25 ਸਾਲ ਦਾ ਤਜਰਬਾ ਜੀ, ਸ਼ੇਰੇ ਪੰਜਾਬ ਕਹਿ ਲਓ ਜੀ, ਇਸ ਵੇਲੇ ਸ਼ੇਰੇ ਪੰਜਾਬ ਦੇ ਅਰਸ਼ਦ ਮਹਿਮੂਦ ਮੋਤਾ ਇੱਥੇ ਇੱਥੇ ਸਿੱਧੀਆਂ ਸਾਰੀਆਂ ਮੂੰਹ ਤੇ ਚੰਗਾ ਵਾਹ ਉਹ ਡਾਢੀ ਲੱਗੀ ਕੰਨ ਤੇ, ਤੈਨੂੰ ਕੌਣ ਦਾ ਸਰਗੀ ਉਹ ਖਿੱਟੇ ਨੰਗ ਰਿਹਾ ਕਰ, ਇੱਥੇ ਨਹੀਂ ਮਾਰੋ ਬੱਟੀ, ਟੱਚ ਵੀ ਉਹ ਜ਼ਰਾ ਜ਼ਰਾ ਤੇਰੀ ਖੈਰ, ਤਾੜੀਆਂ ਤਾੜ, ਇਮਾਨਦਾਰ ਦੀ ਗੱਲ ਤਾੜੀਆਂ ਮਾਰ ਦਿਓ, ਇਮਾਨਦਾਰ ਦੀ ਗੱਲ ਤਾੜੀਆਂ ਤਾੜੀਆਂ ਮਾਰ ਦਿਓ ਯਾਰ, ਨਹੀਂ ਯਾਰ ਡਾਢੀ ਕੌੜੀ, ਅੱਲਾ ਦੀ ਸੌ ਬੜੀ ਡਾਢੀ ਕੌੜੀ ਹੁੰਦੀ ਹੈ, ਵੀ ਤਾੜੀਆਂ ਮਾਰ ਦਿਓ। ਹਾਫਿਜ਼ ਆਸਮ ਆਫਰੀ ਨੇ ਓਏ ਇੱਧਰ ਅੱਗੇ, ਉਹ 25 ਸਾਲ ਦਾ ਤਜਰਬਾ ਮੋਟਾ, ਤਜਰਬੇ ਦਾ ਪਹਾੜ ਹੈ, ਉਹ ਆਪਣੇ ਵਾਂਗੂ ਪਿਆ, ਤੇਰੀ ਖੈਰ ਹੋਏ ਸ਼ਾਲਾ ਵਸੇ ਤੂੰ, ਤੇਰੀ ਹੋਏ ਇੱਧਰ, ਜਿਵੇਂ ਪਿਛਲੇ ਦਿਨਾਂ 'ਚ ਬਾਰਿਸ਼ ਨੇ ਘੱਟ ਨਹੀਂ ਨਾ ਕੀਤੀ, ਇੱਥੇ ਚੰਡਾ ਨਾਲ ਘੱਟ ਨਹੀਂ ਕਰਦੇ। ਵਾਹ ਭਾਈ ਵਾਹ, ਵਾਹ ਨਦੀਮ ਪੱਪੂ, ਛਿਟਕਾ ਜਿਹਾ ਸਰੀਰ ਇਸ ਨੌਜਵਾਨ ਦਾ, ਕਪੜੂ ਅੱਧਰਾ ਸਾ, ਸਿੱਧੀਆਂ ਸਾਵੀਆਂ ਚੰਡਾ, ਉਹ ਬੁੱਕ ਫੜਿਆ ਪਗਲਾ ਪੜ ਗਿਆ, ਬੁੱਕੀਆਂ ਆ ਗਈਆਂ ਨੇ।